और खलो जा बच्चे, और बहुत शहजादा कबूतर है जी, हूँ पट्टिया पुट्टिया का बाकी यह चीज़ देखो ना जी जी, इंची इंची दो इंची का चौड़ा इन्हों का एक एक खंभ है जी। बिल्कुल यहो जो कबूतर फिर उड़न चाहन थकते नहीं होंगे जी, फिर छेती बहुत आला कबूतर है जी जी। देखो जी बहुत शहजादा जी, और भाई आसफ ने कबूतर जी माशाल्लाह बहुत आला नस्ल दे और प्यारियां नस्लां पुरानियां नस्लां रखी हुई ने, क्योंकि नस्लां हाले तक हर बंदे को हा हा क्या बात है जी। ए जी जी तुम मैं सरदार सदीक वाले कबूतर की कह रहा से नस्ल ये पवैंद हुई भावे जिमें भी हुई है, ठीक है ना? बिल्कुल बिल्कुल गल ठीक है जी। हाँ जी ये नस्ल उन्होंने पवैंद हुई भी है जी। हाँ जी वेखो ना जी, ए खंभ भावें कतरे हुए ने, ए गौर वेखो ना ए चीज़ ए मेरी उंगली के थले जी, दो इंची डेढ़ डेढ़ इंची का चौड़ा पारे जी इन, क्योंकि इन्होंने इंज हों जी फिर कमाल है जी। ए मादी बहुत प्यारी मादी है जी, लो जी ए एक आला नसल है जी, चिटिया अखा काल नोके जी, वेखो ना जी थले छिंब ब्लैक काला छिंब जी नजर आ रहा है, थोड़ी जी फड़े गौर ना चौक करा दी थलो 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 थल नहीं एक मिनट छिंब छिंब खाओ इतो फड़ लो बस इतने ये चीज। हाँ सफेद चिट्टी अख जी बल काली नोक जी, बहुत ए नसल घट ही लोगों को होंगी है, और वेखो ना जी निशानी है, यह निशानी इन्हों की जी बड़ी जी। बिल्कुल बहुत प्यारा कबूतर है जी, और यकीन करो ऐसे कबूतर दिल करे खुब जाते फिर उत्ते ही खड़े रहन, समान पाड़ कबूतर इन्हों कहें जी, बदलों चुडन वाले जी, बहुत शहजादा कबूतर है जी। वाह जी वाह, ऐ मादी चेक करो जी जनाब, कमाल शौक है जी भाई आसफ दा, खटियां अखा यानी कि बिल्लियां अखा जिन्हों कहते हैं जी, ठीक है जी, बिल्ली अख और लाल तौन, और वेखो विच पंख भी लाल ने, रत्ते चिन्ने कबूतरां दे विच सर ये भी जड़ी ना सदीक डोगर वाली नसल शेख हसनैन ने कॉपी की थी, क्रॉस कराई उस क्रॉस चो है जी ये। बिल्कुल बिल्कुल हाँ जी, एको ही नसल तीन कबूतर एको नसल दे आ गए जी, एक अगे जो छड़े उस बाद कबूतरी छड़ी तो कह गई एको नसल दे आ गए जी। माशाल्लाह जी प्योर इंडियन कबूतर है जी, प्योर इंडियन जनमने के क्रॉस नहीं आया जी जी, ठीक है ना जी, प्योर इंडियन कबूतर है, क्योंकि वेखो ना चुन चेक करो छोटी होगी जी, ये नस्लां होंदियां ने जी कबूतर दे प्योर इंडियन, इहदे विच क्रॉस नहीं है जी, जितों भी आसफ भाई ने लिया जां जिवें भी लिया मैनूं नहीं इस गल दा पता, चेक करो इहदे पर दात्री पर है इंज यानी कि पर इंज हुंदे बागे बार्डर ते भाई हुणी असल च बिजनेस आ ना अपना ते उत्थे बहुत कबूतर इंडियन आंदे आ, नहीं जी बहुत प्योर प्योर नसल है जी और पुराना कबूतर है जी जी। बिल्कुल ठीक हो गया जी, कमाल है जी, और कबूतर चेक करो ना भाई जान, लंबाई चेक करो। हाँ वेखो मेरे इतने आ गया कबूतर जी, बिल्कुल ए देख लो जी, असी को झूठ नहीं बोलते टिकटॉक ते भी दोस्तों माशाल्लाह सहज ता सामने कबूतर दा जी, यकीन करो। हाँ जी मैं तो कहना जी यकीन करो झूठ नहीं मार रहा, क्योंकि आसफ भाई को मैं तो पहली दफा आया जी, और जेड़ा भी वेखदा पे कबूतर एक दूसरे को भुल ही जाना जी, मैं नवा आता उन्होंने भुल जाना, ऐसी ऐसी नसल पी माशाल्लाह बड़ी आला आला जी, और इन्हें आसफ भाई जी कबूतरी थोड़ी जी म्यार घट हों नसल, ठीक है सरदार सदीक वाली बाकी थोड़ा जहा म्यार घट हों जी, क्योंकि गल जी होंगी जन्म होनी चाहिए। बिल्कुल जी सरदार साहब देख लो हर चीज घट पाई है, ए जी काली चीनी कबूतरी खट्टी अख काली नोक, ठीक है ना जी, जालम जालम कबूतरी जिन्होंने कहते हैं जी, बड़ी आला कबूतरी है, और नसल एक जिमें काले चीने कबूतर जोड़े ना, वो चीने कबूतर इंडिया के ज़्यादा मशहूर सन, और हम अपने तो पाकिस्तान के ज़्यादा मशहूर है चीने कबूतर, ये चीनिया की नसल है जी प्योर चीने, क्रॉस नहीं हैगी यानी कि कलसरिया में क्रॉस नहीं हैगी, नहीं जी क्रॉस नहीं, ओबलैथी क्रॉस जिम्मे कहते वो नहीं है, चेक करो ना जी ए नसल आ रही है जी इन्हें। हाँ जी बड़ी आला कबूतरी है जी अभी माशाला, अख चेक करो जालम अख है जी, अख इतने रखे जी ठीक हो गया जी, बहुत मेहरबानी जबरदस्त हो गया, ये कबूतरी है कौड़ी है जी, लो जी एक और आ गया सरदार सदीक की नसल का, मैं हले फड़िया चेक नहीं किया अखा अखा नहीं वेखियां, अलफ नोका जी, अलफ नोका जी इन नाल सेम टू मैं हूँ लिया कि तेरा भाई अख जी बड़ी शरबती है, हाँ जी हाँ जी ऐ बिल्कुल जी, शो करो दोस्तों जरा क्लोज तो अख अलफ नोका जी खट्टी अख प्योर सरदार सदीक के कबूतर के क्रॉस है जी जी, बिल्कुल ठीक हो गया जी, मैं भी हूँ इनशाला भाई आसफ ने जोड़ा लिया के दिता प्योर तीन लिया के दिते यानी कि प्योर सरदार सदीक, उन्होंने इनशाला जी तुम्हें बिल्कुल नेक्स्ट वीडियो है इंशाल्लाह सरदार सदीक नसल
ਨਸਲ ਦੀ ਵੀਡੀਓ ਦੀ ਇਨਸ਼ਾਅੱਲਾ ਤੁਹਾਨੂੰ ਸ਼ੋਅ ਕਰਾਵਾਂਗੇ ਨੈਕਸਟ ਟਾਈਮ। ਐਸੀ ਨਸਲ ਹੈ ਜੀ, ਯਕੀਨ ਕਰੋ ਲੁਕਾਉਣੀ ਪੈਂਦੀ 11 ਬੇਲੀਆਂ ਪਿੱਛੇ, ਕਿਉਂਕਿ ਮੇਰੇ ਕੋਲ ਇਸ ਟਾਈਮ ਹੁਣ ਰਹਿ ਗਿਆ ਸੀ ਉਹ 6 ਕਬੂਤਰ ਰਹਿ ਗਿਆ ਸੀ ਜਿਹਦੇ 'ਚੋਂ 3 ਭਾਈ ਅਸਮ ਨੂੰ ਲਿਆ, 3 ਮੈਂ ਰੱਖ ਲੈਣੇ, ਅੱਧੋ ਅੱਧ ਯਾਨੀ ਕਿ ਦੋਨਾਂ ਭਾਈਆਂ ਦਾ ਤੁਹਾਡੇ ਕਰ ਲੈਣੇ, 3-3 ਰੱਖ ਲੈਣੇ। ਇਹ ਜੀ ਮੁਹੱਬਤ ਹੈ ਜੀ ਇਹਨਾਂ ਦੀ, ਯਕੀਨ ਕਰੋ ਇੰਨੀ ਨਾਯਾਬ ਚੀਜ਼ ਨੇ ਸਾਨੂੰ ਤੋਹਫਾ ਦਿੱਤਾ। ਰੱਤੀ ਚੀਨੀ ਖੱਟੀ ਅੱਖ ਯਾਨੀ ਕਿ ਸ਼ਰਬਤੀ ਅੱਖ ਕਹਿੰਦੇ ਜੀ ਮੈਂ ਜੀ, ਠੀਕ ਹੋ ਗਿਆ। ਔਰ ਬਹੁਤ ਪਿਆਰੀ ਕਬੂਤਰੀ, ਬੱਚਿਆਂ ਵਾਲੀ ਕਬੂਤਰੀ ਹੈ ਜੀ, ਇਹ ਮੂੰਹ ਵੀ ਇਹਦਾ ਲਿਖਿਆ ਹੋਇਆ, ਆਲਾ ਕਬੂਤਰੀ ਹੈ ਜੀ, ਬੜੀ ਕਮਾਲ। ਹਜ਼ੂਰ ਇਹ ਵਾਹਦ ਕਬੂਤਰ ਨੇ ਜਿਹੜੇ ਮੈਂ ਅੱਜ ਤੱਕ ਕਿਸੇ ਨੂੰ ਟਿਕਟੋਕ ਤੇ ਵੀ ਨਹੀਂ ਚੈੱਕ ਕਰਾਏ, ਇਹ ਸਰਦਾਰ ਨੂੰ ਚੈੱਕ ਸ਼ੌਕ ਕਰਾ ਰਹੇ ਹਾਂ। ਬਿਲਕੁਲ ਜੀ, ਵਾਕਿਆ ਜੀ ਆਲਾ ਨਸਲ ਰੱਖੀ ਸਾਡੇ ਭਾਈ ਆਸਫ ਨੇ ਜੀ, ਮਾਸ਼ਾਅੱਲਾ ਅੱਲਾਹ ਤਾਲਾ ਇਹਨਾਂ ਦੇ ਨਸੀਬਾਂ 'ਚ ਕਰੇ, ਔਰ ਇਹਨਾਂ ਦਾ ਸ਼ੌਕ ਜਿਹੜਾ ਨਾ ਅੱਲਾਹ ਤਾਲਾ ਕਬੂਲ ਕਰੇ ਜੀ। ਲੜ ਲੱਗੇ ਬਹੁਤ ਜੋੜਾ ਅੱਲਾਹ ਲੱਗਿਆ ਹੋਇਆ ਜੀ, ਕਮਾਲ ਹੈ ਜੀ। ਇਹ ਇੰਡੀਆ ਦੇ ਵਿੱਚੋਂ ਕਰਾਸ ਹੈ ਜੀ ਜੀ, ਬਿਲਕੁਲ ਠੀਕ ਹੋ ਗਿਆ ਆਸਫ ਭਾਈ, ਕਰਾਸ ਹੈ ਜੀ, ਸੱਚੀਆਂ ਗੱਲਾਂ ਜੀ। ਹਾਂਜੀ ਨਹੀਂ ਨਹੀਂ ਜਰਮਨ ਗੱਲ ਕਰ ਰਿਹਾ, ਇਹ ਕਬੂਤਰ ਇੰਡੀਆ ਦਾ ਕਰਾਸ ਹੈ, ਔਰ ਵੇਖੋ ਨਾ ਕਬੂਤਰ ਇੰਨਾ ਪੁਰਾਣਾ ਹੈ, ਇਹਦੇ ਅੱਖ 'ਤੇ ਗੌਰ ਕਰੋ ਛਾਂ ਆਈ ਪਈ ਥੋੜ੍ਹੀ। ਸਰ ਇਸ ਕਮ ਇਜ਼ ਕਮ ਸਾਡੇ ਕੋਲ 15 ਸਾਲ ਤੋਂ ਕਬੂਤਰ ਹੈ, ਜਿੱਦਾਂ ਦਾ ਕਬੂਤਰ ਛਾਂ ਆਈ ਪਈ ਜੀ, ਔਰ ਹੁਣ ਵੀ ਇਹਦੀ ਹੱਥਾਂ 'ਚ ਦੇਖ ਲਓ ਠਹਿਰ ਨਹੀਂ ਰਿਹਾ, ਇੰਨੀ ਉਹ ਤਕਲੀਫ ਮਹਿਸੂਸ ਕਰ ਰਿਹਾ। ਇਹਨੂੰ ਰੱਤਾਂ 'ਚ ਇੰਨਾ ਕਬੂਤਰ ਕਹਿੰਦੇ ਨੇ ਕਿ ਕਮਾਲ ਕਬੂਤਰ ਹੈ, ਜਿਹਨੂੰ ਕਬੂਤਰ ਕਹਿੰਦੇ ਨੇ, ਇੱਧਰ ਚਲੋ ਬਾਤ ਆਸ ਬਈਆ ਜ਼ਰਾ ਵਿਖਾਇਆ ਜੀ, ਹਰ ਕਬੂਤਰ ਤੁਸੀਂ ਟੱਚ ਕਰਿਆ ਜੇ, ਇੱਧਰ ਵੇਖੋ ਇਹ ਚੈੱਕ ਕਰਾਉਣਾ, ਸੋ ਬਈਆ ਦਿਖਾਉਣਾ ਜ਼ਰਾ ਸ਼ੋ ਜੀ ਸਰ, ਇਹ ਕਲੋਜ਼ ਕਰਦਾ ਇਹ ਚੀਜ਼, ਇਹ ਨਸਲ ਬਈ ਗੌਰ ਕਰਿਆ ਜੀ, ਕਬੂਤਰ ਤੁਸੀਂ ਵੀ ਰੱਖੇ ਹੋਣਗੇ ਪੂੰਜੇ ਤੋਂ ਖੰਭ ਪਿੱਛੇ ਰਹਿੰਦੇ ਰਹਿੰਦੇ ਹੋਣਗੇ, ਠੀਕ ਹੈ, ਇਹ ਇੰਨੇ ਵੱਧਦੇ ਪੈਣੇ ਜਨਾਬ ਜੀ, ਠੀਕ ਹੋ ਗਿਆ ਜੀ, ਬਹੁਤ ਕਬੂਤਰ ਵਾਲਾ ਹੈ ਜੀ ਮਾਸ਼ਾਅੱਲਾ, ਇਹ ਪੁਰਾਣਾ ਹੈ ਬਾਬਾ ਹੈ, ਪਰ ਇਹੋ ਜਿਹੇ ਕਬੂਤਰ ਥੋੜ੍ਹੀ ਜਿਹੀ ਮਿਹਨਤ ਪੈਂਦੇ ਨੇ ਬੱਚੇ ਕੱਢਣ ਵਾਸਤੇ। ਸਰ ਇਹਨਾਂ ਦੇ ਆਂਡੇ ਆਪਾਂ ਇੰਨੇ ਥਾਂ ਚੇਂਜ ਕਰ ਦਿੰਦੇ ਹਾਂ ਨਾ, ਅਲਹਮਦੁਲਿਲਾ ਆਪਣੇ ਕੋਲ ਇੱਕ ਲਓ ਜੀ, ਇਹਨੂੰ ਕਹਿੰਦੇ ਨੇ ਸੱਪ ਨਸਲ, ਸੱਪਣੀ ਆ ਗਈ ਜੀ, ਕਾਲੀ ਨੋਕ ਖੱਟੀ ਅੱਖ, ਇਹ ਛੱਟੇ ਨੇ ਜੀ ਕਾਲੇ, ਠੀਕ ਹੋ ਗਿਆ, ਬੜੀ ਆਲਾ ਨਸਲ ਹੈ ਜੀ, ਇਹ ਪਰ ਛੋਟਿਆਂ ਦੀ ਨਹੀਂ ਨਹੀਂ ਦਾਤਰੀ ਪਰੀ ਹੈ ਜੀ, ਦਾਤਰੀ ਹਾਂ ਹਾਂ, ਇਹ ਵੇਖੋ ਨਾ ਜੇ ਗੁੱਦਾ ਕੰਮ ਪਰ ਮੁੜਦੇ ਪੈਣ, ਬਿਲਕੁਲ ਦਾਤਰੀ ਪਰਾ ਕਹਿੰਦੇ ਨੇ, ਸਹੀ ਸਹੀ ਸਹੀ, ਇਹ ਕਬੂਤਰ ਐਸੀ ਕਬੂਤਰੀ ਮਤਲਬ ਜਿਹੜੀ ਇਹ ਮੁੜਦੀ ਹੁੰਦੀ ਹੈ, ਮਤਲਬ ਇਹਦਾ ਕੀ ਫਰਕ ਹੁੰਦਾ ਸਿੱਧੇ ਤੇ ਮੁੜ ਵਾਲੇ ਨਾਲ, ਮਤਲਬ ਮੁੜੇ ਵਾਲੀ ਜਿਹੜੀ ਨਸਲ ਅੱਛੀ ਹੁੰਦੀ ਹੈ, ਉਹੀ ਤਾਂ ਨਸਲ ਹੁੰਦੀ ਹੈ, ਵੇਖੋ ਨਾ ਉਹ ਜਦੋਂ ਇਹਨਾਂ ਆਉਣਾ ਉਹਨਾਂ ਦਾ ਵੱਡੇ ਅਧਿਕਾਰ ਚਾਹੇ ਤਾਂ ਉੱਥੋਂ ਹਟ ਕੇ ਪਿੱਛਾ ਮੁੜਨਾ ਹੁੰਦਾ ਇਹਨਾਂ ਨੇ, ਉਹ ਜ਼ਿੰਦਾਬਾਦ, ਠੀਕ ਹੈ ਨਾ, ਇਹ ਥੱਕਣ ਵਾਲੇ ਯਾਨੀ ਕਿ ਜਿਹੜੇ ਹੁੰਦੇ ਨਾ ਲੰਮੇ ਪਰਾਂ ਵਾਲੇ, ਜੋ ਥੱਲੇ ਆਏ ਕਬੂਤਰ ਪੀ ਨਹੀਂ ਸਹਿੰਦੇ, ਫੌਰੀ ਗਏ ਖਤਮ, ਠੀਕ ਠੀਕ, ਇਹ ਨਸਲ ਐਸੀ ਵੀ ਥੱਲੇ ਡਿੱਗਦੇ ਡਿੱਗਦੇ ਵੀ ਤੁਹਾਨੂੰ ਬਾਹਰ ਜਾਣਗੇ, ਪੈਛੜ ਕੇ ਉੱਡਣਗੇ, ਜਦੋਂ ਖਲੋ ਕੇ ਚੱਕਰ ਮਾਰਨਗੇ ਉੱਤੇ ਫਿਰ ਮਰਦੇ ਮਰਦੇ ਵੀ ਕੁੱਕ ਜਾਂਦੇ ਨੇ ਜੀ, ਇਹ ਨਸਲ ਇਹ ਹੁੰਦੀ ਦਾਤਰੀ ਪਰੇ। ਸਰ ਸਰਦਾਰ ਸਰਫਰਾਜ ਡੋਗਰ ਸਾਹਿਬ ਬਹੁਤ ਮੁਫੀਦ ਮਸ਼ਵਰੇ ਅੱਜ ਸਾਨੂੰ ਦੇ ਰਹੇ ਨੇ, ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਸਾਡੇ ਕੋਲ ਆਏ ਨੇ ਸ਼ੌਕ ਚੈੱਕ ਕਰ ਰਹੇ ਨੇ, ਇਹਨਾਂ ਦਾ ਦਿਲ ਦੀ ਅਥਾ ਗਹਿਰਾਈਆਂ ਤੋਂ ਸ਼ੁਕਰੀਆ ਜੀ। ਲਓ ਜੀ ਸ਼ਾਹ ਅੱਖਾਂ ਕਬੂਤਰ ਹੈ ਜੀ ਨਾ, ਬਹੁਤ ਪਿਆਰਾ ਹੈ, ਇਹ ਆਪਣਾ ਪਾਕਿਸਤਾਨੀ ਇੰਡੀਅਨ ਨਹੀਂ ਹੈਗਾ ਜੀ, ਠੀਕ ਹੈ, ਬਿਲਕੁਲ ਜੀ ਐਵੇਂ ਹੈ, ਅਤੇ ਔਰ ਆਲਾ ਨਸਲ ਹੈ ਕਬੂਤਰ ਜਿਹਨੂੰ ਕਹਿੰਦੇ ਨੇ ਕਬੂਤਰ। ਸਰ ਇੱਕ ਚੀਜ਼ ਤੁਸੀਂ ਨੋਟਿਸ ਕੀਤੀ ਕਿ ਇਹਦੀਆਂ ਨਾਸਾਂ ਬੜੀਆਂ ਖੁੱਲੀਆਂ ਵੱਡੀਆਂ ਨੇ, ਨਹੀਂ ਜੀ ਸੁਣ ਲਓ ਨਾ, ਇਹ ਥੋੜ੍ਹਾ ਜਿਹਾ ਕਬੂਤਰ ਵੀ ਪੁਰਾਣਾ ਹੈ, ਹਾਂਜੀ ਠੀਕ ਹੋ ਗਿਆ, ਬਿਲਕੁਲ ਇਹ ਉਹਦੀ ਵਜ੍ਹਾ ਨਾਸਾਂ ਹੋ ਗਈਆਂ ਨੇ ਜੀ, ਬਾਕੀ ਕਬੂਤਰ ਹੈ ਬੜੀ ਵਾਲਾ ਨਸਲ, ਕਿਉਂ ਹਾਂਜੀ ਜਿਹੜੇ ਇਹ ਨਸਲ ਦੇ ਹੋਣਗੇ ਨਾ ਕਬੂਤਰ, ਇਹ ਚੈੱਕ ਕਰਿਆ ਜੀ ਜ਼ਰਾ, ਵਿਖਾਇਆ ਬਾਈਰਾਂ ਨੂੰ ਜੀ, ਕਿਸੇ ਦੀ ਹੋਵੇਗੀ ਪੀਲੀ, ਕਿਸੇ ਦੀ ਹੋਵੇਗੀ ਖੱਟੀ, ਕਿਸੇ ਦੀ ਹੋਵੇਗੀ ਕਿਸੇ, ਇਹ ਜੇ ਉੱਤੇ ਪੜਦਾ ਹੈ ਨਾ ਜੀ, ਇਹ ਪੜਦਾ ਇਹ ਸਫੈਦ ਜਿਹੜਾ ਚਿੱਟਾ ਹੁੰਦਾ ਨਾ ਜੀ, ਇਹ ਕਬੂਤਰ ਬੜਾ ਵਾਲਾ ਨਸਲ ਦਾ ਹੁੰਦਾ ਜੀ, ਕਿਆ ਬਾਤ, ਠੀਕ ਹੈ ਨਾ ਜੀ, ਹਰ ਬੰਦਾ ਸ਼ਿਕਾਰੀ ਨਹੀਂ ਇਸ ਚੀਜ਼ ਨੂੰ ਪਹਿਚਾਣ ਕਰ ਸਕਦਾ, ਕੁਛ ਲੋਕ ਹੁੰਦੇ ਨੇ ਜੀ ਬੁੰਡਾਂ 'ਚ ਉਂਗਲਾਂ ਮਾਰਦੇ ਨੇ ਇੰਝ ਕਰਕੇ, ਠੀਕ ਹੈ, ਹੱਡੀਆਂ ਚੈੱਕ ਕੀਤੀਆਂ ਜੀ, ਅਸੀਂ ਉਹ ਚੀਜ਼ ਨੂੰ ਨਹੀਂ ਚੈੱਕ ਕਰਦੇ ਹਾਂ, ਕੁਛ ਲੋਕ ਇਹ ਚੈੱਕ ਕੀਤਾ ਜੀ, ਕੁਛ ਇੱਥੋਂ ਇਹ ਹੱਡੀ ਚੈੱਕ ਕੀਤੀ ਜੀ, ਇਹ ਚੀਜ਼ਾਂ ਨਹੀਂ ਹੁੰਦੀਆਂ ਜੀ, ਨਹੀਂ ਹੁੰਦੀਆਂ, ਇਹ ਸਭ ਫੇਕ ਗੱਲਾਂ ਨੇ ਜੀ, ਜੀ ਬਸ ਉਹ ਉਸਤਾਦਾਂ ਨੇ ਜੋ ਦੱਸਤਾ ਜੀ ਸ਼ਾਗਿਰਦਾਂ ਨੇ ਅੱਗੇ, ਉਹ ਤੋੜ ਦਿੱਤਾ, ਹਾਂ ਉਹ ਤੋੜ ਦਿੱਤਾ, ਹਾਲਾਂਕਿ ਤੁਹਾਡੀਆਂ ਗੱਲਾਂ 'ਚ ਬਹੁਤ ਅਲੱਗ ਨਸਲ ਹੈ ਜੀ ਬਾਈ ਆਸਫ, ਯਕੀਨ ਕਰੋ ਮੈਂ ਅਜ਼ਰੋ ਮਾਨ ਗੱਲ ਕਰ ਰਿਹਾ, ਇੱਕ ਨੂੰ ਵੇਖਦੇ ਆਪਣਾ ਦੂਸਰੇ ਨੂੰ ਭੁੱਲੀ ਜਾਂਦੇ ਆ, ਨਸਲਾਂ ਇਹੋ ਇਹੋ ਜਿਹੀਆਂ ਭਾਈ ਆਸਫ ਨੇ ਰੱਖੀਆਂ ਨੇ ਮਾਸ਼ਾਅੱਲਾ, ਔਰ ਇਹ ਵੇਖੋ ਨਾ ਇਹ ਚੀਜ਼ ਤੁਹਾਨੂੰ ਮੈਂ ਵਿਖਾਈ ਸੀ, ਇਹ ਖੰਭ ਬਰਾਬਰ ਆ ਰਹੇ ਨੇ ਯਾਨੀ ਕਿ ਪੂੰਜੇ ਦੇ, ਦੂਸਰੇ ਕਬੂਤਰਾਂ ਦੇ ਵੇਖਿਆ ਅਕਸਰ ਕੱਟ ਹੁੰਦੇ ਨੇ, ਜਿਹੜਾ ਕੱਟ ਹੋਵੇਗਾ ਕਬੂਤਰ ਉਹ ਇੰਨੀ ਕਾਰਡ ਨਹੀਂ ਕੱਢੇਗਾ, ਉਹ ਨਸਲੀ ਕਬੂਤਰ ਨਹੀਂ ਹੋਵੇਗਾ। ਲਓ ਜੀ ਇਹ ਮੈਂ ਪੁੱਛ ਰਿਹਾ ਸੀ ਜਨਾਬ ਭਾਈ ਆਸਫ ਤੁਹਾਡੇ ਕੋਲ ਕਬੂਤਰ, ਇਹ ਜੀ ਭਾਈ ਆਸਫ ਦੇ ਜਾਲੀ ਹੈ ਜੀ, ਮੈਂ ਕਬੂਤਰੀ ਵੇਖੀ ਸੀ ਅਗਲੇ ਦਿਨ, ਅਤੇ ਮੈਂ ਪੁੱਛਦਾ ਪਿਆ ਸੀ ਕਬੂਤਰੀ ਕਿੱਥੇ ਦੀ। ਲਓ ਜੀ ਬੜੀ ਆਲਾ ਨਸਲ ਹੈ ਜੀ, ਇਹ ਵੇਖੋ ਸਰੀ ਦੀ ਕਾਲੀ ਚੁੰਝ ਚਿੱਟੀ ਅੱਖ, ਕਾਲੀ ਚੁੰਝ ਚਿੱਟੀ ਅੱਖ, ਚਿੱਟੀ ਅੱਖ, ਕਾਲੇ ਪੰਜੇ, ਕਾਲੇ ਪੰਜੇ ਅਤੇ ਕਾਲੀ ਚੀਨੀ, ਪਿਓਰ ਚੀਨੀਆਂ 'ਚੋਂ ਹੈ ਜੀ, ਜੀ ਪਿਓਰ ਚੀਨੇ ਜਿਹੜੇ ਨੇ, ਬਹੁਤ ਆਲਾ ਨਸਲ ਹੈ ਜੀ, ਔਰ ਇਹਦਾ ਦਰਮਿਆਨ ਵਾਲਾ ਪੂੰਛ ਦਾ ਪਰ ਦੇਖੋ ਜੀ, ਬਿਲਕੁਲ ਐਕੋਰੇਟ ਆਪਣੇ ਲੈਵਲ ਦੇ, ਪੂੰਛ ਬੰਦ ਕਰੋ ਇਸ ਤਰ੍ਹਾਂ ਨਾ, ਇਹ ਦੇਖੋ ਸਿੱਧਾ ਉੱਤੇ ਪਰ, ਹਾਂਜੀ ਇੱਕ ਪਰ ਟੁੱਟਿਆ ਉਹਦੇ ਵਿੱਚੋਂ, ਹਾਂਜੀ ਕਮਾਲ ਹੈ ਜੀ। ਬਾਕੀ ਜਿਹੜੇ ਸ਼ੌਕ ਵਾਲੇ ਬੰਦੇ ਨੂੰ ਤਾਂ ਸਮਝਦੇ ਪੈਣ ਅੱਖ ਉੱਖ ਵੇਖ ਕੇ ਜੀ। ਸਰ ਬੜੀ ਆਪਣੀ ਅਲਹਮਦੁਲਿਲਾ ਸਾਊਦੀ ਅਰਬ, ਦੁਬਈ, ਓਮਾਨ,
ਤੇ ਹੁਣ ਲੋਕ ਇਹ ਕਹਿਣਗੇ ਕਿ ਉੱਚੀ ਦਾ ਵਾ, ਹੋਰ ਨਾ ਚੈੱਕ ਕਰੋ ਭਾਈ ਜੀ। ਇਹ ਰੱਤਾ ਚੀਨਾ ਨਸਲ ਰੱਤਿਆ ਚੀਨਾ ਵਿੱਚੋਂ ਹੈ ਜੀ, ਠੀਕ ਹੈ ਨਾ। ਇਹ ਚੀਜ਼ ਚੈੱਕ ਕਰੋ, ਇਹ ਲਾਲ ਇਹਦੀ ਬਲੈਕ ਨਹੀਂ, ਬਲੈਕ ਨਹੀਂ ਹੈਗੀ, ਠੀਕ ਹੈ ਨਾ। ਇਹ ਲਾਲ ਹੈ ਔਰ ਪੂਛ ਕਾਲੀ ਹੈ, ਜਿਹੜਾ ਹੋਏਗਾ ਨਾ ਉੱਚੀ ਦਾ ਉਹਦੀ ਪੂਛ ਕਾਲੀ ਹੋਵੇਗੀ ਸਾਰੀ। ਇਹਦੇ ਵਿੱਚ ਸਿਰਫ ਔਰ ਸਿਰਫ ਦੋ ਤਿੰਨ ਖੰਭ ਯਾਨੀ ਕਿ ਕਾਲੇ ਨੇ ਜੀ, ਬਿਲਕੁਲ। ਇਹ ਵੀ ਰੱਤਿਆ ਚੀਨਾ ਦੇ ਵਿੱਚੋਂ ਹੈ ਜੀ, ਰੱਤਿਆ ਚੀਨਾ ਔਰ ਕਾਲਾ ਚੀਨਾ ਜੋ ਕ੍ਰਾਸ ਹੈਗਾ, ਕ੍ਰਾਸ। ਔਰ ਸਰ ਇਹ ਵੀ ਬੜੀ ਪੁਰਾਣੀ ਨਸਲ ਹੈ, ਹਾਂਜੀ ਬਹੁਤ ਆਲਾ ਨਸਲ ਹੈ ਜੀ। ਇਹ ਤੁਹਾਨੂੰ ਤਕਰੀਬਨ ਹੁਣ ਬ੍ਰੀਡਰ ਜੋੜੇ ਦਿਖਾ ਰਹੇ ਹਾਂ ਅਸੀਂ ਸਾਰੇ, ਬਹੁਤ ਅੱਛਾ ਕਬੂਤਰ ਹੈ ਜੀ ਬੜਾ। ਵੇਖੋ ਨਾ ਜੀ ਇਹ ਚੀਜ਼ਾਂ, ਕਾਲੀ ਚੁੰਝ, ਕਾਲੇ ਪੰਜੇ ਆ ਅਤੇ ਸ਼ਰਬਤੀ ਅੱਖ। ਔਰ ਇਹ ਵੇਖੋ ਨਾ ਜੀ ਇਹ ਦਾਤਰੀ ਭਰਾ ਆਉਂਦਾ ਪਿਆ ਜੀ, ਇਹ ਅੱਗੋਂ ਆ ਕੇ ਪੜ ਵੇਖੋ ਮੁੜਦੇ ਪੈਣੇ ਆ ਜੀ। ਕਿਆ ਵਾ ਹਾਂਜੀ ਚੀਜ਼ਾਂ, ਇਹ ਕਬੂਤਰੀ ਅੱਗੇ ਵੇਖੀ ਹੈ ਜੀ ਆਪਾਂ, ਇਹ ਉਹੀ ਕਬੂਤਰੀ ਕਾਲੀ ਚੀਨੀ ਚੱਪੜਾ। ਹਾਂ ਹਾਂ ਠੀਕ ਹੈ ਜੀ, ਹਾਂ ਇਹਦੇ ਨਾਲ ਇਹ ਜੋੜਾ ਚੱਪੜਿਆ ਦੋਨਾਂ ਹੀ, ਮਤਲਬ ਅਸੀਂ ਇਹਨਾਂ ਨੂੰ ਲਓ ਜੀ ਸ਼ੌਕ ਬੜੇ ਬੜੇ ਕੀਤੇ ਨੇ ਅਸੀਂ ਵੀ, ਪਰ ਇਹ ਸ਼ੌਕ ਘੱਟ ਹੀ ਵੇਖਿਆ ਹੋਵੇਗਾ ਜੀ। ਇਹ ਵੀ ਇੰਡੀਆ ਦੇ ਵਿੱਚੋਂ ਕ੍ਰਾਸ ਹੈ ਜੀ ਜੀ, ਇੰਝ ਗੱਲ ਅਸਰ ਭਾਈ, ਇਵੇਂ ਗੱਲ ਹੈ ਜੀ। ਅਤੇ ਔਰ ਯਕੀਨ ਕਰੋ ਕਬੂਤਰ ਦੇ ਵਿੱਚ ਹੁਸਨ ਵੇਖ ਲਓ ਜੀ, ਚਾਰ ਕੁ ਦਿਨ ਟਿਕਟੋਕ 'ਤੇ ਟ੍ਰੈਂਡ ਚੱਲਦਾ ਰਿਹਾ ਜੀ, ਇਹ ਕਬੂਤਰ 7 ਲੱਖ ਕੀਮਤ ਲੱਗ ਗਈ ਜੀ ਅਤੇ ਫਲਾਣ ਹੈ ਜੀ। ਮੈਂ ਕਹਿੰਦਾ ਉਹ ਇਹਦੇ ਥੱਲੇ ਹੀ ਹੋਵੇਗਾ ਜੀ, ਯਾਰ ਚੈੱਕ ਕਰ ਲਓ ਕਬੂਤਰ 'ਚ ਹੁਸਨ ਵੇਖ ਲਓ ਕਿੰਨਾ ਮਾਸ਼ਾਅੱਲਾ। ਇਹ ਚੈੱਕ ਕਰੋ ਜੀ, ਵਿਖਾਓ ਆਸਫ ਭਾਈ, ਇਹ ਰੱਤਿਆ ਡੱਬਿਆਂ ਦੇ ਵਿੱਚੋਂ ਹੋਏਗਾ ਜੀ ਕਬੂਤਰ, ਜਿਵੇਂ ਰੱਤਿਆਂ ਦੇ ਵਿੱਚੋਂ ਲਾ ਲਓ, ਠੀਕ ਹੈ ਨਾ ਜੀ, ਬਿਲਕੁਲ ਪਿਓਰ ਨਸਲ ਹੈ ਜੀ। ਹਾਂਜੀ ਔਰ ਪਾਰੇ ਦੇ ਵੀ ਕੁਛ ਕੁਛ ਦਾਤਰੀ ਭਰੇ। ਅੱਛਾ ਹਜ਼ੂਰ ਇਹਦਾ ਜੋੜਾ ਆਪਾਂ ਠੀਕ ਲਾਤਾ? ਬਹੁਤ ਆਲਾ ਜੂੜਾ ਜੀ, ਫਿੱਟ ਲੱਗਿਆ ਜੀ, ਬੜਾ ਮੁਫੀਦ ਹੈ ਜੀ। ਔਰ ਕਬੂਤਰ ਮਾਸ਼ਾਅੱਲਾ, ਕਬੂਤਰ ਦੀ ਸ਼ਾਈਨਿੰਗ ਚੈੱਕ ਕਰੋ ਨਾ, ਕਬੂਤਰ ਦੀ ਸ਼ਾਨ ਚੈੱਕ ਕਰੋ ਜੀ, ਔਰ ਅੱਖ ਜਿਹੜੀ ਮੈਂ ਵਿਖਾਈ ਨਾ ਤੁਹਾਨੂੰ, ਇਹ ਚੈੱਕ ਕਰੋ ਇਹ ਆ ਰਹੀ ਹੋਈ ਇਹ ਚੀਜ਼। ਹਾਂਜੀ ਹਾਂਜੀ ਇਹ ਚੀਜ਼ ਨਸਲ, ਬਿਲਕੁਲ। ਇਹ ਮੈਂ ਸਰ ਦੂਸਰਾ ਵਿਖਾਓ ਜੀ, ਨਵੀਂ ਚੀਜ਼ ਦੇਖੀ ਹੈ ਮਤਲਬ ਤੁਹਾਡੇ ਕੋਲੋਂ ਸੁਣੀ ਹੈ, ਬਿਲਕੁਲ ਜੀ। ਤੁਸੀਂ ਤਾਂ ਸ਼ੁਰੂ ਤੋਂ ਹੀ ਅਲਹਮਦੁਲਿਲਾ ਜਿਹੜਾ ਇੱਕ ਉਹ ਜੀ, ਇਹ ਸੱਪਣੀ ਕਬੂਤਰੀ ਹੈ ਜੀ ਇਹ ਵੀ, ਉਹ ਜਿਹੜੀ ਤੁਹਾਨੂੰ ਮੈਂ ਕਿ ਚੀਨੀ ਕਾਲੀ ਚੀਨੀ ਵਿਖਾਈ ਸੀ ਸੱਪੜੀ ਨਸਲ ਦੇ ਵਿੱਚੋਂ, ਇਹ ਉਸ ਨਸਲ ਦੇ ਵਿੱਚੋਂ ਹੀ ਆ ਰਹੀ ਹੈ ਸਰ। ਇਹ ਇੱਕ ਉਹੀ ਨਸਲ ਹੈ ਨਾਇਆਬ ਜਿਹੜੀ ਮੈਂ ਵੇਖੋ ਨਾ ਜੀ, ਇਹਨਾਂ ਨੂੰ ਕੋਈ ਕੁਛ ਲੋਕ ਗਿਟਰੇ ਕਬੂਤਰ ਵੀ ਕਹਿ ਲੈਂਦੇ ਨੇ ਜੀ, ਇੰਡੀਆ ਵਾਲੇ ਗਿਟਰੇ ਇਹਨਾਂ ਨੂੰ ਕਹਿੰਦੇ ਨੇ, ਠੀਕ ਹੈ ਨਾ ਜੀ। ਗਿਟਰੇ ਕਬੂਤਰ ਉਹ ਇਹ ਨਸਲ ਇੰਡੀਆ ਵਾਲੇ ਬੜੀ ਯਾਨੀ ਕਿ ਸਿਫਾਰਿਸ਼ਾਂ ਕਰਦੇ ਨੇ ਕਿ ਚਲੋ ਉਹਨਾਂ ਦੇ ਅੰਡੇ ਜੇਬ 'ਚ ਪਾ ਕੇ ਲਿਆ ਦਿਓ ਸਾਨੂੰ, ਕਿਉਂਕਿ ਕਬੂਤਰ ਤਾਂ ਜਾ ਨਹੀਂ ਸਕਦਾ ਉੱਧਰ ਜੀ। ਸਰ ਇਹ ਕਬੂਤਰ ਮੇਰਾ ਖਿਆਲ ਪਿਓਰਟੀ ਜਾ ਰਿਹਾ, ਥੱਲੇ ਕਰੀ ਪੋਚ, ਇਹ ਚੈੱਕ ਕਰਨਾ ਜ਼ਰਾ ਤੁਸੀਂ, ਇਹ ਕਿੱਥੇ ਦਾ ਦੇਖਦੇ ਹੋ ਜੀ ਸਰਫਰਾਜ ਸਾਹਿਬ ਅੱਜ ਇਸ ਦੇ ਬਾਰੇ ਕੀ ਜਜਮੈਂਟ ਕਰਦੇ ਨੇ। ਵਾਹ ਜੀ ਵਾਹ, ਇਹ ਵੀ ਜੀ ਇੰਡੀਆ ਦਾ ਕਬੂਤਰ ਹੈ। ਕਿਆ ਬਾਤ ਹੈ ਸਰ, ਜਿੰਨੀ ਵੀ ਤੁਸੀਂ ਨਸਲ ਦੇਖੀ ਹੈ ਨਾ, ਅੱਲਾ ਦੀ ਕਸਮ ਇਸੇ ਦੀ ਨਸਲੀ ਆ, ਇਹ ਪਿਓਰ ਇੰਡੀਆ ਦਾ ਜੀ, ਪਿਓਰ। ਨਾਮ ਇੱਕ ਤੁਹਾਨੂੰ ਦੱਸਿਆ ਵੀ ਇਹ ਵੀ ਇੰਡੀਆ ਦਾ ਕਬੂਤਰ ਹੈ, ਔਰ ਸਰਦਾਰ ਸਾਹਿਬ ਮੰਨ ਗਏ ਤੁਹਾਨੂੰ ਜੈਨੂਅਨ ਇੰਡੀਆ ਦਾ ਜੀ, ਠੀਕ ਹੋ ਗਿਆ ਜੀ। ਔਰ ਯਕੀਨ ਕਰੋ ਇਹ ਵੇਖੋ ਨਾ ਜੀ, ਇੰਝ ਹੀ ਸਮਝ ਲਓ ਕਿ ਜਿਵੇਂ ਮੱਝਾਂ ਵਿੱਚ ਸੰਡਾ ਛੱਡਿਆ ਹੁੰਦਾ ਹੈ, ਐਵੇਂ ਗੱਲ। ਕਬੂਤਰ ਜੀ ਇੱਧਰ ਵੇਖੋ ਜੀ ਭਾਈ, ਅੱਗੇ ਤੁਹਾਨੂੰ ਵਿਖਾਇਆ ਹੈ, ਜ਼ਰਾ ਚੈੱਕ ਕਰਨਾ ਜ਼ਰਾ ਗੌਰ ਨਾਲ, ਇਹ ਚੈੱਕ ਕਰੋ, ਇਹ ਪੁੱਛ ਲਓ ਇਹ ਉਂਗਲੀਆਂ ਬਰਾਬਰ ਨੇ ਜੀ, ਇੱਕ ਮਿੰਟ ਜੀ, ਠੀਕ ਹੋ ਗਿਆ, ਠੀਕ ਹੋ ਗਿਆ, ਬਲਕਿ ਇਹ ਬੜਾ ਹੈ ਉਸ ਤੋਂ, ਇਹ ਦੇਖ ਲਓ ਜੀ ਮਾਸ਼ਾਅੱਲਾ। ਇਹ ਚੀਜ਼ਾਂ ਵੀ ਆਪਣੇ ਕੋਲ ਅਲਹਮਦੁਲਿਲਾ ਪਈਆਂ ਨੇ ਜੀ। ਔਰ ਜੀ ਮੈਂ ਬੜੇ ਬੜੇ ਕਬੂਤਰ ਰੱਖੇ, ਮੇਰੇ ਕੋਲ ਬੜੇ ਬੜੇ ਆਲਾ ਕਬੂਤਰ ਰਹਿਣੇ ਔਰ ਹੈਗੇ ਨੇ ਅਲਹਮਦੁਲਿਲਾ। ਮੈਂ ਤਾਂ ਸਰਦਾਰ ਸਦੀਕ ਵਾਲੇ ਕਬੂਤਰਾਂ ਉੱਤੇ ਕੋਈ ਨਹੀਂ ਮੰਨਣਾ, ਬਾਕੀ ਯਕੀਨ ਕਰੋ ਸਭ ਦਾ ਬਾਪ ਬੈਠਾ ਜੀ ਹੈ। ਜਿਵੇਂ ਕਹਿੰਦੇ ਨੇ ਜੀ ਤੇਰਾ ਬਾਪ ਆਇਆ, ਇਹ ਜੀ ਉਹਦਾ ਬਾਪ, ਸਭ ਦਾ ਬਾਪ ਆਇਆ ਜੀ, ਹੈ ਜੀ ਵਾਕਈ ਕਬੂਤਰ। ਅਲਫ ਨੋਕਾ ਖੱਟੀ ਅੱਖ ਜੀ ਜੀ ਸ਼ਰਬਤੀ, ਕਿਉਂਕਿ ਸਰਦਾਰ ਸਦੀਕ ਕੋਲ ਜਿਹੜੀ ਨਸਲ ਹੈ ਨਾ ਜੀ ਭਾਈ ਆਸਫ, ਮੈਂ ਤੁਹਾਨੂੰ ਗੱਲ ਦੱਸਾਂ ਜੀ, ਉਹ ਇੰਡੀਆ ਦੀ ਨਸਲ ਹੈ ਜੀ। ਇੱਕ ਸਰਦਾਰ ਸਦੀਕ ਸ਼ਜੱਕੇ ਵਾਲਾ ਅਤੇ ਇੱਕ ਬੋਦਲਾ ਸੀ ਪਾਕ ਪਤਨ ਦਾ ਜੀ, ਇਹਨਾਂ ਦੋਨਾਂ ਨੇ ਬਾਰਡਰ ਕ੍ਰਾਸ ਕੀਤਾ ਸੀ ਉਸ ਦੌਰ ਦੇ ਵਿੱਚ, ਯਾਨੀ ਕਿ ਜ਼ੀਰੋ ਲੈਂਡ ਵਗੈਰਾ ਨਹੀਂ ਹੁੰਦੀ ਸੀ, ਠੀਕ। ਉਹਨਾਂ ਨੇ ਕਿਸੇ ਦਾ ਚੋਰੀ ਖੁੱਡਾ ਭੰਨ ਕੇ ਲਿਆਂਦਾ ਸੀ ਉੱਥੋਂ, ਔਰ ਇਹਨਾਂ ਨੇ ਬਾਰਡਰ, ਹਾਂ, ਔਰ ਬਾਰਡਰ 'ਤੇ ਬਹਿ ਕੇ ਇਹਨਾਂ ਨੇ ਵੰਡੇ ਸੀ ਕਬੂਤਰ ਉਹਨਾਂ ਨੇ, ਔਰ ਦੋਨਾਂ ਕੋਲ ਇੱਕੋ ਨਸਲ ਹੈ। ਇਹ ਤਦ ਉਹ ਨਸਲ ਜਨਾਬ ਤੁਹਾਡੇ ਕੋਲ ਯਾਨੀ ਕਿ ਪਹਿਲੇ ਨਸਲ ਹੈ, ਬਿਲਕੁਲ ਬਿਲਕੁਲ। ਬਾਕੀ ਕ੍ਰਾਸਿੰਗ ਦੇ ਵਿੱਚ ਆ ਗਈ, ਕਿਵੇਂ ਆ ਗਈ, ਹਾਂਜੀ ਲਓ ਜੀ। ਇਹ ਸਰ ਪਿਛਲੇ ਸਾਲ ਵਿਨਰ ਰਹੀ ਹੈ ਆਪਣੀ 5:30 ਵਜੇ 46 ਟੈਂਪਰੇਚਰ, ਨੀਲੀ ਕਬੂਤਰੀ ਜਨਾਬ ਚੈੱਕ ਕਰੋ, ਖੱਟੀ ਅੱਖ, ਠੀਕ ਹੈ, ਔਰ ਪਟਿਆਂ ਵਾਲੀ, ਹਾਂਜੀ ਪਟੇ ਚੈੱਕ ਕਰੋ ਜੀ, ਬਿਲਕੁਲ ਠੀਕ ਹੋ ਗਿਆ ਜੀ, ਬਿਲਕੁਲ। ਔਰ ਬਹੁਤ ਹੀ ਆਲਾ ਨਸਲ ਹੈ ਜੀ ਕਬੂਤਰੀ, ਸਰ ਵਿਨਰ ਰਹੀ ਆ ਅਤੇ ਉਸ ਤੋਂ ਬਾਅਦ ਸਾਡਾ ਹੌਸਲਾ ਨਹੀਂ ਪਿਆ ਕਿ ਇਹਨੂੰ ਦੁਬਾਰਾ ਅੜਾ ਗਿਆ, ਫਿਰ ਬੱਚਿਆਂ 'ਚ ਪਾ ਦਿੱਤੀ। ਨਹੀਂ ਸਹੀ ਕੀਤਾ ਜੀ, ਇਹ ਨਾ ਨਸਲ ਬਣਾਉਣੀ ਚਾਹੀਦੀ, ਨਸਲ ਬਣਾਉਣੀ ਕਿਹੜਾ ਸੌਖੀ ਹੈ ਜੀ। ਹਾਂ ਲੇਕਿਨ ਦੇਖੋ ਨਾ 46 ਟੈਂਪਰੇਚਰ ਸਰ, 5:30 ਵਜੇ ਤੱਕ ਕਬੂਤਰ ਉੜ ਕੇ ਉਹ ਵਿਨ ਕਰਦਾ, ਅਤੇ ਫਿਰ ਉਹ ਬਿਹਤਰ ਨਹੀਂ ਕਿ ਉਹਦੀ ਬਰੀਡ ਲੈ ਲਈ ਜਾਵੇ। ਇਹ ਜਨਾਬ ਜਿਹੜੀ ਇਹ ਨਸਲ ਤਾਂ ਮੈਂ ਅੱਗੇ ਵੀ ਤਾਰੀਫ ਕਰਦਾ ਪਿਆ, ਨਸਲ ਬਾਈ ਕੋਲ ਇੱਕ ਹੀ ਹੈਗੀ, ਸਮੇਂ ਦੋ ਨਸਲਾਂ ਦੇ ਕਬੂਤਰ ਨੇ, ਠੀਕ ਹੋ ਗਿਆ। ਜਿਹੜੀ ਅੱਗੇ ਪਹਿਲੇ ਵੀ ਨਸਲ ਵਿਖਾ ਚੁੱਕੇ ਉਹ ਵੀ ਇਹਦਾ ਜੋ ਨਸਲ ਇੱਕੋ ਹੀ ਹੈ। ਇਹ ਜਿਹੜੀ ਨਾ ਨਸਲ ਜੀ, ਕਾਲੀ ਨੋਕ, ਚਿੱਟੀ ਅੱਖ,
और मोमी पहुंचे जी, ठीक है, ब्लड गर्म, इन ब्लड गर्म कहते हैं जी, ये चेक करो जी, चेक कर लो जी भाई जान, काफ़ी सारे दोस्त इस पंजिया के बारे में, और नौंदरा चेक करो, नौंदरे फिर कैसे, हाँ नौंदर चेक करो जरा गौर, ए वेखो पहुंचे चेक करो कबूतर, बहुत आला नसल है जी, और यह वेखो जी माशाला, अगे तो मैं तारीफ कर रहा है कि डेढ़ डेढ़ इंची दो इंची के पर, यह पर चेक करो जी, है कतरे हुए ने जी, आज बेच एक निकलिया खड़ा ने जी पर, ए पै गौर वेखो जरा, ठीक हो गया जी, किड़ा किड़ा चौड़ा पा रहे, यहो जे पर कबूतर थकता नहीं जी छेती, नहीं थकता, और बड़ा आला नसल है कबूतर जी, माशाला जी माशाला, भाई आसफ यकीन करो हम तारीफ तो की जाइए तो फिर झूठ नहीं, नहीं नहीं जी तुम बिल्कुल अब तुम हक है कि तुम साड़ी तारीफ करो इंसल्ट करो, लेकिन दसना हकीकत है, मैं दस रहा भाई आसफ अल्लाह तुम अगर दसिया कि एक चीज़ा चल दिया एक जोड़ा तो सही नहीं खत्म हो जानी है जी, और जो सा झूठ होगा तो चलता ही रहेगा, जो सच कहे तो खुदा तो जान देना सच कह रहे जी जी बिल्कुल अलहमदुल्ला जी, लो जी ए भी रत्या चीनिया तुम्हें विखाया से जी कबूतर जी, उन्होंने नसल आँदी पी ए रत्या चीनिया चु जी, वो व्डा कबूतर भी तुम्हें विखाया जी, इंजी गल उन्होंने नसल एवं गल है, अच्छा हजूर जी इन्नी हाथ के गर्मी क्यों तकलीफ क्यों महसूस कर दे, ब्लड गर्म वाले कबूतर जी, ठीक कौड़े कबूतर इन्होंने कहते हैं, पैछड़ पैछड़ के उड़ते हैं जी, जो गुस्सा कर पैछड़ पैछड़ के उड़ते हैं, उड़ा अच्छा इन्हों की एक खासियत है, मतलब पहले दिन असं जितों उड़ा देना वा जिस जगह तो इन्होंने उत्थे ही उतरना, उन्हें कौड़ा कबूतर कहते हैं ना जी, बहना मतलब पंजिया का अभी कहते हैं बहुत पक्का कबूतर है, बिल्कुल असी उन्होंने कौड़ा कबूतर कहने जी, ठीक है, जोड़ा मिठा होगा जितों उड़ा होगा उत्थे बह जाएगा, सही सही, ठीक है ना, हूँ मैं तुम्हें जी नसल लिया के दी, मेरे कबूतर नसल मिठे मिठे कबूतर की नसल है जी, वो जितों उड़ाओगे उन्होंने बच्चे उत्थे बहन गए, एक दफा जितने बहगा बस उत्थे ही पक्के जी, लो जी तुसी खुद अंदाजा कबूतर वेखो तो अंदाजा लगा रहे होवोगे, तुहानू मैं रत्ता चीना कबूतर विखाया जिहड़ा भाई आसफ कह रहा है भी कलसिरियां चो नहीं हैगा रत्या चीनियां चो, यह भी उस नसल दे कबूतर है, अच्छा सर इहदी अख गौर करो कि रैड शेड भी मार रही है, हाँ मैं देख रहा जी, यानी कि असी इन्हों लोग पत्थर अख कहने जी, पत्थर अख जी जी, ठीक हो गया जी, अच्छा मज़ेदार जी है अपना सदा चेक करना जी, एक मिनट नहीं शौक विखाओ जरा बंदे नूं पता नहीं हुंदा, बाद कबूतर यह चीज़ चेक करो ना जी, यह बूंडे दे उत्ते जिहड़े ने काले जी, ठीक हो गया, बाकी यह खंभ काले हो जाने चिट्टे हो जाने जी, जी बूंडे दे उत्ते हुंदे ना जी खंभ काले, देखो जी जी, और इहदा एक मिनट जी तुहानूं मैं एक होर निशानी विखाणा, यह देखो ना जी बाद कबूतर ने देखा जिते किल निकलिया होगा, ठीक है ना, जिंदा किल नहीं होगा ना कबूतर साफ हो गया, बहुत नसल वाला नसल होगा, माशाल्लाह हाँ जी, लो जी नीले आ गया जी, नीले आ गए जी, चेक करो भाई आसफ पता ही की है जी जी, यानी कि नसल बड़ी आला है भी ये, बाकी मैनू नीलिया का एड्डा शौक नहीं है जी, ठीक ठीक हो गया, कबूतर चंगे ने, अच्छा सर एक होर मज़ेदार की गल दसा, ये चिट्टे सफेदा चो निकले हैं ते ओ पते की है। अच्छा एक जोड़ा साढ़े को ऐसा भी है, हर वारी रंग बिरंगे कटदा है, ओ भाई मनोगे ओ ता बैठा हुआ है, हाँ ता बैठा फिर तुसी कबूतर ना उड़ाओ, चेक ना करो उन्होंने उड़ा के ना देखो, अगर तुसी तुहाडे बच्चे रंग बिरंगे निकल लग पाए ना, तुसी भावें उन्होंने कैंची रख की जाओ तो भावें उड़ाई जाओ, तुसी समझ लो तुहाडे वास्ते कबूतर चंगे ने, वो ता बैठ जाता कबूतर, ठीक ठीक, अच्छी नसल जिहड़े ने पिछे नसल लै जांदे ने आदी जी जी जी, हाँ जी बाल है जी नीला, ये भी पटियाला नीला जी, और शौक तो नहीं कदे कीता, बाकी है वेखो जी कबूतर शौक, यह चपड़ा नसल है जी प्योर, ये अजकल तकरीबन जी एवं समझ लो कि ना देखो ना जी, यह तौन जी कुंडी तौन रखनी जी, ठीक है ना, एक कम नसल लभेगी तुम्हें कुंडी तौन, और मज़ेदारी की गल सारी की पूंज लक्के आ रही है बिल्कुल खुली चौड़ी गोल भाईजान, ये नसल होंगे ने जोड़े सब तो आला नसल होंगी जिंदी पूंजे के ज़्यादा खंभ 13 to 14 to 15 उत्तर जिंद जिंदी लंघ जाएंगे ना, नसल उन्नी ज़्यादा अच्छी होगी, जी अगर कबूतरी तुम दिखाई ना, मजे की गल है उन्हें चौड़ा पूंजा ना उड़न लगे ना, जो बहन लगा थोड़ा चौड़ा पूंजा करना, जब जो उन्हें चक्कर मारना उसे पूंजा थोड़ा खिलाना, नहीं तो पूंजा इतने रखना है, बिल्कुल और कबूतर सीना देखो कि चौड़ा जी, चेक करो जी 70 बदाम लैके भी उड़ पैंदा, एडा सीना चौड़ा जी कबूतर का, मेरी गल सुनो जी फलाने बंदे दा जी एडी छाती चौड़ी है, ये फलवाना वाली गल हुंदी जी जी, बिल्कुल कमाल है जी, और नसल वेखो चुंज गौर नाल चेक करे, तोतिया नसल आंदी पी जी जी, तोतिया चुंज कमाल है जी, और एक होर भाई आसफ तुहानूं गल दसां जिहड़ा अच्छा कबूतर होवे ना चंगा, ओह वेखो जी उहदा स्टाइल चेक करो, पब्बां ते टुरदा पिया, हां जी चंगा कबूतर जिहड़ा होवेगा ना ये पब्बां ते टुरेगा, ठीक हो गया जी, लो जी ए चीज भी चेक करो जी,
ਉਹਨਾਂ ਦੀ ਤੁਸੀਂ ਅੱਗੇ ਵੀ ਮੈਂ ਤਾਰੀਫ ਕਰ ਚੁੱਕਿਆ ਇਸ ਨਸਲ ਦੀ। ਹਾਂਜੀ ਬਿਲਕੁਲ ਹੀ ਆਪਣੇ ਕੋਈ ਇੱਕ ਬਰੀਡ ਆ ਰਹੀ ਹੈ। ਹਾਂਜੀ ਲੇਕਿਨ ਉਹਨਾਂ ਦੀ ਤਾਰੀਫ, ਬਾਕੀ ਕਬੂਤਰ ਤਾਂ ਫਿਰ ਉਹ ਹੀ ਨੇ ਨਸਲ, ਯਾਨੀ ਕਿ ਲਹਿਦਾ ਲਹਿਦਾ ਜੀ ਮਾਸ਼ਾਅੱਲਾ। ਬਿਲਕੁਲ, ਯਾਨੀ ਕਿ ਤਿੰਨ ਨਸਲਾਂ ਨੇ ਮੇਰੇ ਹਿਸਾਬ 'ਚ ਆਸਫ ਬਾਈ ਤੁਹਾਡੇ। ਤਿੰਨ ਬਾਈ ਤਿੰਨ ਇੰਝ ਕਰ, ਬਿਲਕੁਲ ਤਿੰਨ ਨਸਲਾਂ, ਤਿੰਨ ਨਸਲਾਂ ਨੇ ਜੀ ਭਾਈ ਆਸਫ ਕੋਲ। ਚੈੱਕ ਕਰੋ ਜ਼ਰਾ, ਉਹ ਬਿਸਮਿਲ੍ਲਾ ਇਹ ਚੈੱਕ ਕਰੋ ਨਾ ਜੀ। ਅੱਖ ਚੈੱਕ ਕਰੋ ਜ਼ਰਾ, ਨੋਕ ਚੈੱਕ ਕਰੋ ਗੌਰ ਨਾਲ। ਜਿਹੜੇ ਸ਼ਿਕਾਰੀ ਭਾਈ ਨੇ ਬੜੇ ਅੱਛੇ ਤਰੀਕੇ ਨਾਲ ਸਮਝਦੇ ਪੈਣੇ ਜੀ ਮਲਾਨ। ਲਓ ਜੀ ਇਹ ਲਓ ਸਾਰੇ ਚੈੱਕ ਕਰੋ। ਇਹ ਉਹ ਸਾਡਾ ਕਬੂਤਰ ਹੈ ਜਿਹੜਾ 1.5 ਸਾਲ ਬਾਅਦ ਇੱਕ ਦੋਸਤ ਨੂੰ ਤੋਹਫਾ ਦਿੱਤਾ ਸੀ, ਉਹਦੇ ਘਰੋਂ ਮੁੜਿਆ ਆ। ਔਰ ਇਹ ਆਂਡੇ ਲਵਾਏ ਹੋਏ ਸੀ ਇਹਨੇ, ਆਂਡਿਆਂ 'ਤੇ ਬੈਠਾ ਸੀ, ਖੁੱਡਾ ਖੋਲਿਆ ਅਤੇ ਉੜਿਆ ਸਿੱਧਾ ਸਾਡੇ ਘਰ। ਇਹ ਮੈਂ ਟਿਕਟੋਕ 'ਤੇ ਵੀਡੀਓਜ਼ ਪਾਈ ਸੀ, ਤਕਰੀਬਨ ਉਹ 2 ਮਿਲੀਅਨ ਉਹਦੇ ਵਿਊਜ਼ ਹੋਏ ਨੇ। ਇਹ ਚੈੱਕ ਕਰੋ ਜੀ, ਚੈੱਕ ਕਰ ਸਕਦੇ ਹੋ ਨਾ, ਇਹ ਪਾਰਕ ਖੋਲੇ ਪਏ ਨੇ ਜੀ। ਹਾਂਜੀ, ਕੋਈ ਕਿਤੇ ਵੀਰ ਲਿਖਾ ਦੇ। ਔਰ ਸਾਰੇ ਇੱਕ ਹੋਰ ਮਜ਼ੇਦਾਰੀ ਦੀ ਗੱਲ ਦੱਸਾਂ, ਸ਼ਾਇਦ ਮੰਨ ਰਹੇ ਹੁਣ ਝੂਠ ਮਾਰ ਰਹੇ ਨੇ, ਪਰ ਸਾਰੇ ਕਬੂਤਰ ਅੱਜ ਤੁਹਾਡੇ ਕੋਲ ਕੱਟੇ ਹੋਏ ਆਏ ਨਾ, ਇਹ ਵਾਹਦ ਕਬੂਤਰ ਆ। ਔਰ ਇਹ ਸਾਡੀ ਛੱਤਰੀ ਦਾ ਰੰਗ ਨਹੀਂ ਹੈ, ਇਹ ਰੰਗ ਵੀ ਉਹਨਾਂ ਨੇ ਆਪਣਾ ਲਾਇਆ ਹੋਇਆ ਸੀ, ਅਤੇ ਉਸ ਨੇ ਇਹਦੀ ਵਫਾ ਦੇਖੀ। ਦੋਸਤ ਸਾਡੇ ਨੇ ਉਹ ਕਹਿੰਦਾ ਯਾਰ ਤੁਸੀਂ ਇਹਨੂੰ ਆਪਣੇ ਕੋਲ ਹੀ ਰੱਖੋ, ਮਤਲਬ ਕਿ ਇਹ ਐਸੀ ਨਸਲ ਹੈ ਸਾਡੇ। 1.5 ਸਾਲ ਬਾਅਦ ਇਹ ਸਾਡੇ ਘਰ ਵਾਪਸ ਇੱਕ ਕਬੂਤਰ ਜੀ ਮੁੜ ਗਿਆ ਜੀ। ਚਿੱਟੀਆਂ ਅੱਖਾਂ ਦੇ ਨੇ ਜਨਾਬ, ਚਿੱਟੀਆਂ ਦੇ ਨਸਲ ਲੱਗੀ ਜਾਂਦੀ। ਹਾਂਜੀ, ਇਹ ਉਹ ਕਬੂਤਰ ਹੈ, ਬਲਕਿ ਟਿਕਟੋਕ 'ਤੇ ਮੈਂ ਤੁਹਾਨੂੰ ਦੱਸਿਆ ਸੀ ਵੀਡੀਓ ਪਾ ਕੇ ਕਿ ਇਹ ਵੱਡੇ ਵੱਡੇ ਜਿਹੜੇ ਹਾਈ ਫਲਾਇਰ ਉਸਤਾਦ ਆ, ਕਮ ਸੇ ਕਮ ਸਾਨੂੰ ਘੰਟਾ ਹੋ ਗਿਆ ਕਬੂਤਰ ਫੜਦੇ ਪਿਆ, ਔਰ ਤੁਹਾਨੂੰ ਆਲਾ ਨਸਲ ਖਾਦੇ ਪਿਆ ਲੈਦਾ ਲੈਦਾ ਜੀ। ਸ਼ਿਕਾਰੀ ਸ਼ਿਕਾਰ ਕਰਨਾ ਮੂੰਹ ਨਾਲ ਕਹਿਣਾ, ਔਰ ਕਬੂਤਰ ਵੇਖਣੇ ਬੜੇ ਸੌਖੇ ਹੁੰਦੇ ਨੇ, ਔਰ ਇਹਨਾਂ ਨੂੰ ਸਾਂਭਣਾ ਬੜਾ ਔਖਾ ਹੁੰਦਾ ਜੀ। ਮਾਸ਼ਾਅੱਲਾ ਮੈਂ ਕਬੂਤਰਾਂ ਦਾ ਵਜ਼ਨ ਚੈੱਕ ਕਰ ਰਿਹਾ, ਮੇਰੇ ਇੰਨੇ ਕਬੂਤਰ ਵਜ਼ਨ 'ਚ ਨਹੀਂ ਹੈਗੇ ਜਿੰਨੇ ਕਬੂਤਰ ਵਜ਼ਨ 'ਚ ਹੈਗੇ ਨੇ, ਠੀਕ ਹੈ ਨਾ। ਅਤੇ ਅਖਰ ਤੁਹਾਨੂੰ ਪਤਾ ਹੀ ਇਹ ਕਬੂਤਰ ਹੁਣ ਮੈਂ ਵੇਖ ਰਿਹਾ, ਮਾਸ਼ਾਅੱਲਾ ਸਰੋਂ ਖਾ ਰਹੇ ਨੇ, ਨਾਲ ਬਾਜਰਾ ਖਾ ਰਹੇ ਨੇ, ਨਾਲ ਬੀਜੀ ਵੀ ਕਣਕ ਖਾ ਰਹੇ ਨੇ। ਬਿਲਕੁਲ ਜੀ, ਇਹਨਾਂ ਨੂੰ ਖੁਰਾਕ ਐਵੇਂ ਦੇਈ ਜੀ। ਦੇਖੋ ਨਾ, 3-4 ਚੀਜ਼ਾਂ ਖਵਾਉਣੀਆਂ, ਇਹ ਜੀ ਉਹ ਸ਼ਾਖ ਦੀ ਨਸਲ ਆ ਗਈ ਜੀ, ਇੱਕ ਕਮਾਲ ਹੈ ਜੀ। ਉਹ ਇਹ ਚੈੱਕ ਕਰੋ ਨਾ ਜੀ, ਇਹ ਜਿਹੜੀ ਮੈਂ ਬੀਬਣੀ ਤੁਹਾਨੂੰ ਦੱਸੀ ਜੀ, ਇਹ ਨਾ ਨਿਸ਼ਾਨੀ ਆ ਗਈ, ਔਰ ਪਿਓਰ ਸਿਆਹ ਅੱਖ ਜੀ ਜੀ, ਪਿਓਰ ਕਰਿਆ ਜੀ, ਠੀਕ ਹੋ ਗਿਆ ਜੀ। ਇਹ ਹੁਣ ਪੱਟਿਆ ਕਿਉਂ ਭਾਈ? ਇਹ ਜਾਨੀ ਪੱਟਿਆ ਕਾਹਦੇ ਵਾਸਤੇ ਸੀ? ਇਹ ਪਿਛਲੇ ਦਿਨ ਡਾਕਟਰ ਨੂੰ ਦਿੱਤੀ ਹੈ ਨਾ ਲਾਹੌਰ ਕਬੂਤਰੀ, ਉਹ ਫਿਰ ਜੋੜਾ ਬੰਨ ਦਿੱਤਾ ਸੀ। ਹੁਣ ਉਹ ਦੋਸਤ ਨੇ ਇਸਰਾਰ ਕੀਤਾ ਕਿ ਯਾਰ ਮੈਨੂੰ ਅੱਛੀ ਪਿਓਰ ਚੀਜ਼ ਨਾਇਆਬ ਤੁਹਾਡੀ ਘਰ ਦੀ ਬਰੀਡ ਚਾਹੀਦੀ ਆ, ਫਿਰ ਉਹਨੂੰ ਦੇ ਦਿੱਤਾ ਸੀ ਜੋੜਾ। ਅੱਛਾ ਜੀ, ਇਹ ਵੇਖੋ ਜਰਾ ਚੈੱਕ ਕਰਨਾ ਬਾਈ ਜਾਨ ਸ਼ਿਕਾਰੀਓ, ਇਹ ਥੱਲੇ ਬਿਬਲੀਆਂ ਕਾਲੀਆਂ ਜੀ, ਨਾਸਾ ਚੌੜੀਆਂ ਜੀ, ਠੀਕ ਹੈ। ਅਸ ਬਾਈ ਇਹ ਵੀ ਇੰਡੀਆ ਦੇ ਕ੍ਰਾਸ ਦੇ ਵਿੱਚੋਂ ਆਉਂਦਾ ਪਿਆ ਜੀ, ਐਵੇਂ ਗੱਲ ਹੈ ਜੀ, ਠੀਕ ਹੋ ਗਿਆ। ਬਿਲਕੁਲ ਬਿਲਕੁਲ, ਇਹ ਸ਼ਾਖ ਜਿਹੜੀ ਇੰਡੀਆ ਦੇ ਕ੍ਰਾਸ ਨੇ ਨਾ ਜੀ, ਇਹ ਉਹਨਾਂ ਦੇ ਵਿੱਚੋਂ ਕ੍ਰਾਸ ਆਇਆ ਜੀ, ਠੀਕ ਹੋ ਗਿਆ ਜੀ। ਔਰ ਬਹੁਤ ਹੀ ਆਲਾ ਨਸਲ ਦਾ ਕਬੂਤਰ ਹੈ ਮਾਸ਼ਾਅੱਲਾ ਜੀ। ਸਰ ਫਾਇਦਾ ਇਹ ਵੀ ਹੋਇਆ ਨਾ ਕਿ ਲਾਹੌਰ ਬਿਜ਼ਨਸ ਕਰਨ ਦਾ, ਬਾਗੀ ਬਾਰਡਰ ਦੇ ਨਾਲ ਬਾਟਾਪੁਰ ਆਪਣਾ ਉੱਥੇ ਯੂਨਿਟ ਇੱਕ ਬਾਟਾ ਦਾ ਠੇਕੇ 'ਤੇ ਲਿਆ ਸੀ ਬਾਈ ਹੋਣੀ। ਲਓ ਜੀ ਇਹ ਕਬੂਤਰ ਚੈੱਕ ਕਰੋ, ਮੇਰੇ ਖਿਆਲ 'ਚ ਅੱਧ ਪਾ ਵਧਣ ਹੋਣਾ ਕਬੂਤਰ ਦਾ। ਹਾਂਜੀ ਠੀਕ ਹੈ, ਇਹੋ ਜਿਹੀਆਂ ਮਾਦੀਆਂ ਬੜੀਆਂ ਘੱਟ ਲੱਭਦੀਆਂ ਜੀ ਅੱਜ ਕੱਲ੍ਹ ਜੀ, ਠੀਕ ਹੈ। ਕਣੀ ਇੱਕ ਮੇਰੀ ਗੱਲ ਹੋਰ ਰੇਂਜ 'ਚ ਰੱਖ ਲਿਆ ਜੀ, ਤੁਸੀਂ ਸਾਰੇ ਸ਼ਿਕਾਰੀ ਬਾਈ ਵੇਖਦੇ ਪਏ ਹੋ, ਔਰ ਅਸ ਬਾਈ ਤੁਹਾਡੇ ਵਾਸਤੇ ਵੀ ਇਹ ਉਹਦੇ 'ਚ ਇਹ ਹੈ ਜੀ। ਪਤਾ ਕੀ ਹੈ, ਕਬੂਤਰ ਹਮੇਸ਼ਾ ਜਦੋਂ ਵੱਡਾ ਲਾਓ ਨਾਲ ਕਬੂਤਰੀ ਛੋਟੇ ਸਾਈਜ਼ ਦੀ ਲਗਾਓ, ਔਰ ਬੱਚੇ ਤੁਸੀਂ ਚੈੱਕ ਕਰਿਆ। ਕੀ ਬਾਤ ਹੈ ਸਰ, ਸਰ ਹਰ ਜੋੜਾ ਤੁਹਾਨੂੰ ਐਵੇਂ ਮਿਲ ਰਿਹਾ ਕਿ ਨਹੀਂ? ਮਿਲ ਰਿਹਾ ਜੀ, ਬਿਲਕੁਲ। ਮੈਂ ਇਹ ਚੀਜ਼, ਬਲਕਿ ਮੈਂ ਤਾਂ ਕਹਿੰਦਾ ਆਸਫ ਬਾਈ ਲਈ ਮੈਂ ਇਹ ਚੀਜ਼ ਵੇਖ ਰਿਹਾ ਜ਼ਿਆਦਾ, ਠੀਕ ਹੈ ਨਾ। ਔਰ ਬਾਅਦ ਕਾਹਦ ਹੁੰਦਾ, ਕਬੂਤਰ ਕਹਿੰਦੇ ਨੇ ਵੀ ਵੱਡਾ ਹੋਵੇ ਨਾਲ ਲੰਮਾ ਹੋਵੇ ਕਬੂਤਰ, ਕਬੂਤਰੀ ਵੀ ਨਾਲ ਲੰਮੀ ਲਾਓ, ਉਹ ਫਿਰ ਕਹਿੰਦੇ ਨੇ ਜੀ ਬੱਚੇ ਨਹੀਂ ਉੱਡੇ, ਕਬੂਤਰ ਗੰਦਾ ਹੈ ਜਾਂ ਕਬੂਤਰੀ ਗੰਦੀ ਹੈ ਜਾਂ ਜੋੜਾ ਹੀ ਗੰਦਾ ਹੈ, ਉਹਨਾਂ ਦਾ ਤਾਂ ਹੀ ਨਹੀਂ ਬਹਿੰਦਾ, ਤਾਂ ਹੀ ਨਹੀਂ ਬੈਠ ਸਕਦਾ। ਇਹ ਵੇਖੋ ਨਾ ਜੀ, ਕਬੂਤਰੀ ਕਮ ਸੇ ਕਮ ਅੱਧ ਪਾ ਦੀ ਤੇ ਕਬੂਤਰ ਤੁਹਾਨੂੰ ਇਹਦਾ ਵਿਖਾਣ ਹੈ ਜਿਹੜੇ ਨਾਲ, ਔਰ ਖੱਟੀ ਅੱਖ ਮੋਮੀ ਨੋਕ ਰੱਤੀ ਡੱਬੀ ਕਬੂਤਰੀ ਹੈ ਜੀ, ਠੀਕ ਹੈ। ਇਹ ਪੱਟੇ ਨੇ ਜੀ, ਹਾਂਜੀ ਇਹ ਚੈੱਕ ਕਰੋ ਜੀ, ਪਟਿਆਂ ਦੀ ਰੱਤੀ ਡੱਬੀ ਜੀ, ਜਿਵੇਂ ਨੀਲਿਆਂ ਦੇ ਹੈਗੇ ਨੇ ਜੀ, ਉਵੇਂ ਇਹ ਕਬੂਤਰੀ ਦੀ ਸ਼ਾਈਨਿੰਗ ਚੈੱਕ ਕਰੋ ਜੀ, ਜੀ ਸਿਰ 'ਤੇ ਤਾਜ ਬਣਿਆ ਵਾ ਜੀ ਮਾਸ਼ਾਅੱਲਾ। ਇਹ ਜੀ ਇਹਦਾ ਹਸਬੈਂਡ, ਲਓ ਜੀ ਉਹਦਾ ਮੀਆਂ ਚੈੱਕ ਕਰ ਲਓ ਜੀ ਮਾਸ਼ਾਅੱਲਾ, ਉਹਦੇ ਸਿਰ 'ਤੇ ਵੀ ਤਾਜ ਹੈ ਜਨਾਬ ਜੀ, ਔਰ ਬਹੁਤ ਖੂਬਸੂਰਤ ਤਾਜ, ਔਰ ਅੱਖ ਵੀ ਇੱਕੇ, ਨੋਕ ਵੀ ਇੱਕੇ ਜੀ ਮਾਸ਼ਾਅੱਲਾ, ਔਰ ਨੋਜ਼ ਚੈੱਕ ਕਰੋ ਸਰ, ਪੱਟੇ ਚੈੱਕ ਕਰੋ ਜੀ, ਠੀਕ ਹੋ, ਔਰ ਸੀਨਾ ਚੈੱਕ ਕਰੋ ਜੀ। ਬਾਕੀ ਕਬੂਤਰ ਤਾਂ ਫਿਰ ਹੈ, ਕਬੂਤਰ ਬੁਲਾ ਹੈ ਜੀ ਮਾਸ਼ਾਅੱਲਾ।
ਇਹ ਚੀਜ਼ ਇੰਝ ਨਸਲ ਬਣਾਉਣੀ ਚਾਹੀਦੀ ਜੀ ਬਿਲਕੁਲ। ਬਸ ਔਰ ਲੋਕ ਥੋੜ੍ਹੀ ਜਿਹੀ ਮਿਸਅੰਡਰਸਟੈਂਡਿੰਗ ਕਰ ਜਾਂਦੇ ਆ, ਹਾਲਾਂਕਿ ਅੱਛੀ ਅੱਛੀਆਂ ਚੀਜ਼ਾਂ ਲੋਕਾਂ ਕੋਲ ਮੈਂ ਦੇਖੀਆਂ ਬਹੁਤ ਜ਼ਿਆਦਾ ਪਈਆਂ, ਲੇਕਿਨ ਜੋੜੇ ਲਾਣੇ ਨਹੀਂ ਆਉਂਦੇ। ਅਤੇ ਉਹ ਮੈਂ ਦੇਖਿਆ ਯੂਟਿਊਬ 'ਤੇ ਬੜੇ ਬੜੇ ਉਸਤਾਦਾਂ ਨੂੰ ਉਹ ਦੇਖ ਰਹੇ ਹੋਉਂਗੇ, ਉਹਨਾਂ ਨੂੰ ਫਾਲੋ ਕਰ ਰਹੇ ਹੋਣਗੇ। ਫਾਰ ਉਹ ਪਤੇ ਕੀ ਵੇਲੇ ਖਾਲੀ ਫਾਰਮੂਲੇ ਦੇਣੇ ਕਬੂਤਰਾਂ ਨੂੰ ਮਰਵਾਉਣਾ ਉਹ ਚੀਜ਼ ਨਹੀਂ। ਅਲਹਮਦੁਲਿਲਾ ਸੁਬਾਹ ਕਬੂਤਰਾਂ ਦੀ ਦਵਾਈ ਵੀ ਦੱਸਾਂਗੇ ਆਪਣੇ ਵੀਰਾਂ ਨੂੰ, ਠੀਕ ਹੈ ਨਾ। ਔਰ ਕਹਾਂਗੇ ਕਬੂਤਰਾਂ ਨੂੰ, ਯਾਨੀ ਕਿ ਜਿਹੜੇ ਕਬੂਤਰਾਂ ਨੂੰ ਝੋਲਾ ਹੋ ਜਾਂਦਾ, ਲਕਵਾ ਹੋ ਜਾਂਦਾ, ਉਹਨਾਂ ਦੇ ਬਾਰੇ ਵੀ ਦਵਾਈ ਦੱਸਾਂਗੇ ਇਨਸ਼ਾਅੱਲਾ। ਅਸੀਂ ਤਾਂ ਉਹ ਕੰਮ ਕਰਨਾ ਚਾਹੁੰਦੇ ਜਿਹਨਾਂ ਦੇ ਵਿੱਚ ਜਾਨਵਰਾਂ ਦਾ ਫਾਇਦਾ ਹੋਵੇ, ਠੀਕ ਹੈ, ਔਰ ਉਹਨਾਂ ਦੀ ਜਾਨ ਬਚੇ ਜੀ। ਬਿਲਕੁਲ।